ਸਤਿ ਸ਼੍ਰੀ ਅਕਾਲ। ਜਿਵੇਂ ਕਿ ਨਵਰਾਤਰੇ ਨੇੜੇ ਆ ਰਹੇ ਨੇ ਤਾਂ ਨਵਰਾਤਰਿਆਂ ਨੂੰ ਲੈ ਕੇ ਰੇਲਵੇ ਦੇ ਵੱਲੋਂ ਇੱਕ ਵੱਡੀ ਜੇ ਕਹੀਏ ਕਿ ਤੋਹਫਾ ਸ਼ਰਧਾਲੂਆਂ ਨੂੰ ਦਿੱਤਾ ਗਿਆ ਤੇ ਉਸ ਤੋਹਫੇ ਦੇ ਵਿੱਚ ਆਖਰਕਾਰ ਇੱਕ ਸਫ਼ਰ ਤੇ ਚੰਗੇ ਮਾਹੌਲ ਦੇ ਵਿੱਚ ਤੁਸੀਂ ਦਰਸ਼ਨ ਕਰ ਸਕੋ ਮਾਤਾ ਵੈਸ਼ਨੂ ਦੇਵੀ ਦੇ ਉਸ ਨੂੰ ਲੈ ਕੇ ਰੇਲਵੇ ਦੇ ਵੱਲੋਂ ਦੋ ਜਿਹੜੀਆਂ ਭਾਰਤ ਗੌਰਵ ਟ੍ਰੇਨਾਂ ਨੇ ਉਹ ਚਲਾਈਆਂ ਜਾ ਰਹੀਆਂ ਨੇਗੀਆਂ। ਜਿਵੇਂ ਕਿ 26 ਤਰੀਕ ਤੋਂ ਸ਼ਰਧ ਨਵਰਾਤਰੇ ਨੇ ਜਿਹੜੇ ਸ਼ੁਰੂ ਹੋ ਰਹੇ ਨੇ ਉਹਨਾਂ ਨੂੰ ਲੈ ਕੇ ਰੇਲਵੇ ਦੇ ਵੱਲੋਂ ਖਾਸ ਪਹਿਲ ਕੀਤੀ ਗਈ ਹੈ ਜਿਹਦੇ ਵਿੱਚ 25 ਤੇ 30 ਸਤੰਬਰ ਨੂੰ ਹੈ ਜਿਹੜਾ ਦਿੱਲੀ ਦੇ ਸਫਦਰਗੰਜ ਰੇਲਵੇ ਸਟੇਸ਼ਨ ਤੋਂ ਹੈ 7 ਵਜੇ ਗੌਰਵ ਟ੍ਰੇਨ ਕਟੜਾ ਵਾਸਤੇ ਰਵਾਨਾ ਹੋਊਗੀ। ਤੁਹਾਨੂੰ ਤਰਤੀਬ ਨਾਲ ਦੱਸਾਂਗੇ ਕਿ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਇਹਦੇ ਰੂਟ ਰਹਿਣ ਵਾਲਾ ਟ੍ਰੇਨ ਦਾ ਅਤੇ ਸ਼ਰਧਾਲੂ ਕਿਸ ਤਰ੍ਹਾਂ ਦੇ ਨਾਲ ਦਰਸ਼ਨ ਕਰਨ ਵਾਸਤੇ ਮਾਤਾ ਵੈਸ਼ਨੂ ਦੇਵੀ ਦੇ ਲਈ ਜਾ ਸਕਦੇ ਨੇ, ਕੀ ਕੁਝ ਉਹਨਾਂ ਨੂੰ ਮਿਲੂਗਾ ਅਤੇ ਕਿਹੜੀ ਉਮਰ ਦੇ ਲੋਕਾਂ ਦੀ ਕਿੰਨੀ ਟਿਕਟ ਹੈ ਜਿਹੜੀ ਉਹ ਲੱਗੂਗੀ। ਕਿਉਂਕਿ ਰੇਲਵੇ ਨੇ ਕੋਸ਼ਿਸ਼ ਕਰੀ ਹੈ ਕਿ ਇਸ ਦਿਨਾਂ ਦੇ ਦੌਰਾਨ ਜਿੱਥੇ ਸ਼ਰਧਾਲੂਆਂ ਨੂੰ ਕਿਸ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਤਾਂ ਜਿਹੜਾ ਉੱਥੇ ਦਾ ਖਾਣ ਪੀਣ ਹੋਊਗਾ ਉਹ ਵੀ ਸ਼ੁੱਧ ਸ਼ਾਕਾਹਾਰੀ ਰੱਖਿਆ ਗਿਆ ਅਤੇ ਚੰਗਾ ਇੱਕ ਸਾਫ਼ ਸੁਥਰਾ ਮਾਹੌਲ ਦੇਣ ਦੀ ਕੋਸ਼ਿਸ਼ ਕਰੀ ਹੈ। 25 ਅਤੇ 30 ਸਤੰਬਰ ਨੂੰ ਹੈ ਜਿਹੜੀ ਸ਼ਾਮ 7 ਵਜੇ ਦਿੱਲੀ ਦੇ ਸਫਦਰਗੰਜ ਰੇਲਵੇ ਸਟੇਸ਼ਨ ਤੋਂ ਇਹ ਜਿਹੜੀ ਟੂਰਿਸਟ ਟ੍ਰੇਨ ਹੈ ਜਿਹੜੀ ਇਹ ਚਲਾਈ ਜਾਣੀ ਹੈਗੀ ਅਤੇ ਇਹਦੇ ਜੇ ਕਿਹਾ ਜਾਵੇ ਸਾਰੀਆਂ ਸੁੱਖ ਸੁਵਿਧਾਵਾਂ ਨੇ ਜਿਹੜੀਆਂ ਉਹ ਇਸ ਟ੍ਰੇਨ ਦੇ ਵਿੱਚ ਰੱਖਣ ਦੀ ਰੇਲਵੇ ਨੇ ਕੋਸ਼ਿਸ਼ ਕਰੀ ਹੈਗੀ ਚੰਗੀ। ਇਹਦੇ ਵਿੱਚ ਕਹਿ ਸਕਦੇ ਹਾਂਗੇ ਕਿ ਜਿਹੜੇ ਯਾਤਰੀ ਨੇਗੇ ਜਾਂ ਸ਼ਰਧਾਲੂ ਨੇ ਗਾਜ਼ੀਆਬਾਦ, ਮੇਰਠ, ਮੁਜ਼ੱਫਰਨਗਰ, ਸਹਾਰਨਪੁਰ, ਅੰਬਾਲਾ ਕੈਂਟ, ਸਰਹੰਦ ਅਤੇ ਲੁਧਿਆਣਾ ਤੋਂ ਆਪਦੀ ਜਿਹੜੀ ਯਾਤਰਾ ਹੈ ਉਹ ਸ਼ੁਰੂ ਕਰ ਸਕਦੇ ਨੇ ਅਤੇ ਰੇਲਵੇ ਦੇ ਮੁਤਾਬਕ 5 ਦਿਨ ਦੀ ਇਹ ਜਿਹੜੀ ਯਾਤਰਾ ਰਹਿਣ ਵਾਲੀ ਹੈ। ਇਹਦੇ ਵਿੱਚ ਸ਼ੁੱਧ ਸ਼ਾਕਾਹਾਰੀ ਭੋਜਨ, ਬੱਸਾਂ ਦੇ ਜ਼ਰੀਏ ਜਿਹੜੇ ਟੂਰਿਸਟ ਪੁਆਇੰਟ ਹੋਣਗੇ ਉੱਥੇ ਘੁੰਮਣ ਦਾ, ਹੋਟਲਾਂ 'ਚ ਠਹਿਰਨ ਦਾ ਅਤੇ ਜਿਹੜੇ ਗਾਈਡ ਅਤੇ ਇੰਸ਼ੋਰੈਂਸ ਦੀ ਜਿਹੜੀ ਸੁਵਿਧਾ ਹੈਗੀ ਉਹ ਦਿੱਤੀ ਜਾ ਰਹੀ ਹੈਗੀ ਹੈ ਤਾਂ ਕਿ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ। ਤਾਂ ਨਾਲ ਹੀ ਇਹ ਵੀ ਕਹਿਣਾ ਕਿ ਜੇਕਰ 50 ਬੁਕਿੰਗਾਂ ਹੋ ਜਾਂਦੀਆਂ ਨੇਗੀਆਂ ਤਾਂ ਪਠਾਨਕੋਟ ਵੀ ਜਿਹੜਾ ਕਿ ਪੁਆਇੰਟ ਬਣਾਇਆ ਜਾਊਗਾ ਪਠਾਨਕੋਟ ਤੋਂ ਵੀ ਯਾਨੀ ਕਿ ਤੁਸੀਂ ਇਹ ਫਿਰ ਟ੍ਰੇਨ ਲੈ ਸਕੋਗੇ। ਹਾਲਾਂਕਿ ਔਨਲਾਈਨ ਬੁਕਿੰਗ ਹੈ ਜਿਹੜੀ ਰੇਲਵੇ ਦੀ ਵੈਬਸਾਈਟ 'ਤੇ ਇਸ ਟ੍ਰੇਨਾਂ ਨੂੰ ਲੈ ਕੇ ਚੱਲ ਰਹੀ ਹੈ ਕਿਉਂਕਿ ਇਹ ਦੋ ਟ੍ਰੇਨਾਂ ਚਲਾਈਆਂ ਜਾਣੀਆਂ ਨੇ ਅਤੇ ਨਾਲ ਹੀ ਇਹਦੇ 'ਤੇ ਜਿਹੜਾ ਰੱਖਿਆ ਗਿਆ ਹੈਗਾ ਬੁਕਿੰਗ ਨੂੰ ਲੈ ਕੇ ਤਾਂ ਉਹਦੇ 'ਚ ਵੀ ਇਹ ਖਾਸ ਤੌਰ 'ਤੇ ਰੱਖਿਆ ਗਿਆ ਕਿ ਪਹਿਲਾਂ ਆਓ ਅਤੇ ਪਹਿਲਾਂ ਪਾਓ, ਯਾਨੀ ਕਿ ਇੱਕ ਲਿਮਿਟਿਡ ਸੀਟਸ ਹੁੰਦੀਆਂ ਨੇ ਜਿਵੇਂ ਆਮ ਤੌਰ 'ਤੇ ਅਸੀਂ ਬੁਕਿੰਗ ਦੇਖਦੇ ਹਾਂ ਰੇਲਵੇ ਦੀ, ਤਾਂ ਉਸੇ ਤਰ੍ਹਾਂ ਦੇ ਨਾਲ ਸ਼ਰਧਾਲੂਆਂ ਵਾਸਤੇ ਇੱਕ ਪੂਰਨ ਰੂਪ ਦੇ ਵਿੱਚ ਕਹਿ ਸਕਦੇ ਹਾਂ ਔਨਲਾਈਨ ਜਿਵੇਂ ਉਹ ਬੁਕਿੰਗ ਕਰਾਉਣਗੇ ਤਾਂ ਜਿਹੜਾ ਪਹਿਲਾਂ ਆਊਗਾ ਪਹਿਲਾਂ ਟਿਕਟ ਆਪਦੀ ਬੁੱਕ ਕਰਵਾ ਸਕਦਾ। ਇਹਦੇ ਵਿੱਚ ਇਹ ਵੀ ਹੈ ਕਿ ਭਾਰਤ ਗੌਰਵ ਜਿਹੜੀ ਟੂਰਿਸਟ ਟ੍ਰੇਨ ਹੈ ਦੇਖੋ ਆਪਣਾ ਦੇਸ਼ ਦੇ ਤਹਿਤ ਜਿਹੜੀ ਘਰੇਲੂ ਪਰਯਟਨ ਨੂੰ ਜੇ ਕਹੀਏ ਕਿ ਟੂਰਿਸਟ ਪੁਆਇੰਟਾਂ ਨੂੰ ਹੈ ਬੜਾਵਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਖਾਸ ਤੌਰ 'ਤੇ ਇਹ ਟ੍ਰੇਨਾਂ ਦੇ ਵਿੱਚ ਮਨੋਰੰਜਨ ਅਤੇ ਇਨਫੋਟੇਨਮੈਂਟ ਦਾ ਮੁੱਖ ਸਾਧਨ ਹੋਊਗਾ। ਉਹਦੇ ਵਿੱਚ ਕਹਿ ਸਕਦੇ ਹਾਂ ਮਨੋਰੰਜਨ ਦੇ ਨਾਲ ਨਾਲ ਜਿਹੜੀ ਜਾਣਕਾਰੀਆਂ ਤੁਹਾਡੇ ਵਾਸਤੇ ਜ਼ਰੂਰੀ ਨੇ ਉਹਦਾ ਵੀ ਪ੍ਰਬੰਧ ਕੀਤਾ ਗਿਆ ਅਤੇ ਨਾਲ ਹੀ ਵਾਸ਼ਰੂਮ ਜਿਹੜੇ ਨੇ ਕਿ ਪੂਰੇ ਸਾਫ਼ ਮਿਲਣ, ਇਸ ਚੀਜ਼ 'ਤੇ ਖਾਸ ਗੌਰ ਰੱਖੀ ਜਾਊਗੀ। ਅਤੇ ਇਹਦੇ ਵਿੱਚ ਕਹਿ ਸਕਦੇ ਹਾਂਗੇ ਕਿ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਜਿਹੜੇ ਕਰਮਚਾਰੀ ਇਹਦੇ ਵਿੱਚ ਯਾਤਰਾ ਕਰਨਗੇ ਉਹਦੇ ਵਿੱਚ ਵਿੱਤ ਮੰਤਰਾਲੇ ਭਾਰਤ ਸਰਕਾਰ ਦੇ ਜਿਹੜੇ ਹੁਕਮਾਂ ਦੇ ਅਨੁਸਾਰ ਆਧਾਰ ਦੇ ਵਿੱਚ ਪਾਤਰਤਾ ਦੇ ਅਨੁਸਾਰ ਜਿਹੜੀ LTC ਸੁਵਿਧਾ ਹੈਗੀ ਜਿਹੜੀ ਮਿਲਦੀ ਹੈ ਯਾਨੀ ਕਿ ਸਰਕਾਰੀ ਮੁਲਾਜ਼ਮਾਂ ਨੂੰ ਉਹਦਾ ਵੀ ਉਹ ਫਾਇਦਾ ਉਠਾ ਚੱਕ ਸਕਦੇ ਨੇਗੇ। ਹੁਣ ਇਹਦੇ 'ਚ ਕਿਰਾਇਆ ਜਿਹੜਾ ਕੀ ਰਹਿਣ ਵਾਲਾ ਹੈਗਾ ਉਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਜਾਣਕਾਰੀ ਮੀਡੀਆ ਰਿਪੋਰਟਸ ਸਾਂਝੀ ਕੀਤੀ ਆ ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੀ 4 ਦਿਨ ਅਤੇ 5 ਰਾਤਾਂ ਦੀ ਇਹ ਜਿਹੜੀ ਇੱਕ ਪੂਰਾ ਯਾਤਰਾ ਰਹਿਣ ਵਾਲੀ ਆ ਉਹਦੇ ਵਿੱਚ 13,790 ਰੁਪਈਏ ਪ੍ਰਤੀ ਯਾਤਰੀ ਜਾਂ ਕਹੀਏ ਪ੍ਰਤੀ ਸਵਾਰੀ ਨਿਸ਼ਚਿਤ ਕੀਤੀ ਗਈ ਹੈ ਯਾਨੀ ਕਿ 13,790 ਵਿੱਚ ਤੁਸੀਂ ਟਿਕਟ ਬੁੱਕ ਕਰਾ ਸਕਦੇ ਹੋ। ਜੇ ਜੁਆਇੰਟਲੀ ਯਾਨੀ ਕਿ ਇੱਕ ਕਪਲ ਜੇ ਕਰਾਉਂਦਾ ਹਸਬੈਂਡ ਵਾਈਫ ਕਰਾਉਂਦੇ ਨੇ ਤਾਂ ਉਹਨਾਂ ਨੂੰ 11,990 ਰੁਪਏ ਦੀ ਇੱਕ ਟਿਕਟ ਪਊਗੀ ਯਾਨੀ ਕਿ ਜੇ ਤੁਸੀਂ ਜੁਆਇੰਟਲੀ ਕਰਾਉਂਦੇ ਹੋ। ਉਹਦੇ ਨਾਲ ਹੀ 5 ਤੋਂ 11 ਸਾਲ ਤੱਕ ਦੇ ਜਿਹੜੇ ਬੱਚਿਆਂ ਦੀ ਟਿਕਟ ਹੈ ਉਹ 10,795 ਰੁਪਏ ਰੱਖੀ ਗਈ ਹੈ। ਯਾਤਰਾ ਜਿਹੜੀ ਪੂਰੀ ਇੱਕ ਵਧੀਆ ਢੰਗ ਦੇ ਨਾਲ ਰਹੇ ਤਾਂ ਇਸ ਚੀਜ਼ ਨੂੰ ਲੈ ਕੇ ਖਾਸ ਤੌਰ 'ਤੇ ਜਿਹੜਾ ਕਹੀਏ ਕਿ ਸਵੱਛਤਾ ਦਾ ਪ੍ਰੋਟੋਕੋਲ ਹੈ ਉਹਨੂੰ ਫੋਲੋ ਕੀਤਾ ਜਾਊਗਾ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਨਵਰਾਤਰਾਂ ਦੇ ਦਿਨਾਂ ਦੇ ਵਿੱਚ ਮਾਤਾ ਵੈਸ਼ਨੂ ਦੇਵੀ ਦੇ ਦਰਸ਼ਨ ਕਰਨ ਵਾਸਤੇ ਸ਼ਰਧਾਲੂ ਜਾਣਾ ਚਾਹੁੰਦੇ ਨੇ। ਇਹ ਟ੍ਰੇਨ ਦਾ ਮੁੱਖ ਮਕਸਦ ਵੀ ਇਹੀ ਹੈ ਕਿ ਆਖਰਕਾਰ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸ਼ਰਧਾਲੂ ਜਾਂਦੇ ਨੇ ਤਾਂ ਉਹਨਾਂ ਨੂੰ ਇੱਕ ਜਿਹੜਾ ਕਹੀਏ ਕਿ ਰੂਟ ਪੂਰਾ ਦਿੱਤਾ ਜਾਵੇ, ਇੱਕ ਚੰਗਾ ਮਾਹੌਲ ਦਿੱਤਾ ਜਾਵੇ ਕਿਉਂਕਿ ਸਾਫ਼ ਸਫਾਈ ਤੋਂ ਲੈ ਕੇ ਜੇ ਗੱਲ ਸ਼ੁੱਧ ਸ਼ਾਕਾਹਾਰੀ ਖਾਣੇ ਦੀ ਕੀਤੀ ਜਾਵੇ ਤਾਂ ਉਹ ਬੇਹੱਦ ਤੌਰ 'ਤੇ ਜ਼ਰੂਰੀ ਹੁੰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਵੀ ਸ਼ਰਧਾਲੂ ਜਾਣਾ ਚਾਹੁੰਦੇ ਨੇ ਅਤੇ ਦੂਜੇ ਪਾਸੇ ਜਿਹੜੇ ਲੋਕ ਇਸ ਬਾਰੇ ਜਾਣਕਾਰੀ ਰੱਖਣਾ ਚਾਹੁੰਦੇ ਨੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ।